जी दोस्तों, अस्सलाम वालेकुम। उम्मीद करना कि सब खैर खैरियत ना होंगे। मैं थोड़ा अपना उस मोहसन जी। दोस्तों, मैं मौजूद हाँ जी पंजी चक उस्ताद अशरफ उर्फ गोगा छिंबे, तहसील जड़ाला, ज़िला फैसलाबाद। जी दोस्तों, माशाल्लाह बहुत ही अच्छे शिकारी ने, तो माशाल्लाह बहुत नाइस इंसान ने। तो मेरे नाल मौजूद ने जी अरफान मान चौथी गाबे, जेड़े तहसील जड़ां दे सब ना ज़्यादा जुआ जिथे हुंदा है, ते सब ना पारी बाजी, ते सब ना अच्छे कबूतर रिकॉर्ड याफ्ता जिथे उड़ते हैं, वह भी साढ़े नाल मौजूद ने जी। ते होर दोस्त ने उन्हां दा भी तुहानूं मैं तारफ करवांदा चला। मुदस्सर 21 गाबे वालियां वाला, ते मेरे बहुत ही अजीज दोस्त गुलाम मुस्तफा 21 गाबे वालियां, होर दोस्त मौजूद ने, लेकिन मैनू उन्हां दा नाम नहीं आंदा। जी दोस्तों, हुण वीडियो दा आगाज़ शुरू करने हैं जी असीं। ते दोस्तों जिहड़े मेरे चैनल ते नवे ने ना, मेरे चैनल नूं लाइक भी कर दिओ ते सबसक्राइब भी कर दिओ। मजीद दोस्तों, अज बड़ियां कबूतरबाजी दीआं गल्लां होणगीआं, ते गल्लां एवें दीआं होणगीआं जिहड़ीआं हड बीतीआं ते जग बीतीआं ने। ते दोस्तों, मैं कबूतरां दा भी तुहानूं शौक करवावांगा ते इहनां दे ज़बानी सुणांगे। तो इन्ह के कबूतर दिया दो तीन निशानियां ऐसा ने भी ये 20 साल तो भी अपना कबूतर पहचान लेंगे। इन्हों की एक और निशानी वह भी मैं थोड़ा दसा इन्हों मूँह सुना दे। तो हूँ मैं वीडियो स्टार्ट करने हैं जी अशरफ साहब तो, जेडे बहुत ही अच्छे इंसान ने, नाइस सुनता बहुत ही अच्छे कबूतरबाज प्लेयर ने। तो दोस्तों, अपने उस्ताद की रिस्पैक्ट करो, तो इज्जत दिती करो, कोई कमी नहीं, कोई चौधरी नहीं, सब एक जैसे ने। अपने उस्ताद की हमेशा इज्जत करो, उनकी दवाई ते कदी ना यकीन रखो, उनकी दवा ते यकीन रखो। ते अल्लाह पाक जेड़े अल्लाह पाक सब दोस्तों मेरे नु कामयाब करन जी। अस्सलाम वालेकुम अशरफ भाई। जी अशरफ भाई, ये कदों दा आपां नु शौक बनया कबूतरबाजी दा? तकरीबन 25-26 साल दा। 25-26 साल तो बनया। ते अपना कबूतरबाजी जिंदगी दा सफर किस तरह करया? 25 साल तो जी असीं 26 साल तो काम शुरू कीता। उस्ताद साडा फरूक संडल। उस्ताद दा नाम फरूक संडल, पिथे राणी, ओदे असीं शागिर्द होए। माशाल्लाह जी, अच्छे कबूतरबाज। माशाल्लाह जी, बंदे बहुत नाइस। माशाल्लाह जी, अल्लाह पाक। उस तो बाद जी साडा आगाज़ शुरू हो गया बाजियां जी। अच्छा, ओदे नाल ही असीं खेडे, जिथे जिथे उहने सानूं गया उत्थे उत्थे ਅਸੀਂ ਬਾਜੀਆਂ। ਮਾਸ਼ਾਅੱਲਾ, ਪਹਿਲੇ ਨੰਬਰ 'ਤੇ ਉਹਦੇ ਪਿੰਡ ਹੀ ਬਾਜੀ ਅਸੀਂ ਖੇਡੀ। ਅੱਜ ਤੋਂ ਕੋਈ 15 ਸਾਲ ਪਹਿਲੇ ਲੱਖ ਰੁਪਈਆ ਮੁੱਢ ਸੀ। ਲੱਖ ਰੁਪਇਆ ਮੁੱਢ ਸੀ? ਮੁੱਢ ਸੀ। ਮਾਸ਼ਾਅੱਲਾ ਜੀ, ਉੱਥੇ ਜਾ ਕੇ ਅਸੀਂ ਕਬੂਤਰ ਛੱਡਿਆ ਜੀ। ਅੱਲਾਹ ਤਾਲਾ ਨੇ ਸਾਨੂੰ ਇੱਜ਼ਤ ਦਿੱਤੀ ਕਬੂਤਰੀ। ਉਹ ਪਹਿਲੇ 2 ਬਾਜੀਆਂ 3 ਜਿੱਤੀ ਸੀ, ਹਾਰਦੀ ਨਹੀਂ ਸੀ ਜੀ। ਉਹਦੇ ਨਾਲ ਅਸੀਂ ਕਬੂਤਰ ਜਾ ਕੇ ਛੱਡਿਆ। ਮਾਸ਼ਾਅੱਲਾ, ਕਬੂਤਰ ਰੱਬ ਨੇ ਸਾਡਾ ਅੱਲਾਹ ਸੋਹਣੇ ਨੇ ਜਿਤਾਇਆ। ਮਾਸ਼ਾਅੱਲਾ, ਅੱਲਾਹ ਪਾਕ ਨੇ ਇੱਜ਼ਤ ਦੇ ਇੱਜ਼ਤ ਦਿੱਤੀ ਸਾਨੂੰ ਜੀ। ਉਸ ਤੋਂ ਬਾਅਦ ਜੀ ਚੌਥੀ ਚੱਕ ਚਲ ਗਏ ਅਸੀਂ ਜੀ, ਜਿੱਥੇ ਸ਼ਿਕਾਰ ਬਹੁਤ ਹੀ ਜ਼ਿਆਦਾ ਹੁੰਦਾ। ਚੌਥੀ ਚੱਕ? ਮਾਸ਼ਾਅੱਲਾ, ਉੱਥੇ ਜਾ ਕੇ ਜਿਹੜੇ ਕਬੂਤਰ ਨਹੀਂ ਹਰਦੇ ਉਹਨਾਂ ਨੂੰ ਅਸੀਂ ਅੱਲਾਹ ਦੇ ਹੁਕਮ ਨਾਲ ਅਲਹਮਦੁਲਿਲਾ ਹਰਾਇਆ। ਅੱਲਾਹ ਪਾਕ ਨੇ ਉੱਥੇ ਵੀ ਤੁਹਾਨੂੰ ਇੱਜ਼ਤ ਦਿੱਤੀ? ਸਾਡੇ ਰੱਬ ਨੇ ਉੱਥੇ ਵੀ ਇੱਜ਼ਤ ਦਿੱਤੀ। ਭੋਲੀ ਚੌਕ ਦਾ ਕਬੂਤਰ ਆ ਗਿਆ ਉੱਥੇ ਜੀ ਜੀ, ਉਹਨਾਂ ਨੇ ਏਡੇ ਲਾਇਆ ਫਰੀਦੀ ਨਾਂ ਸੀ ਉਹਦਾ ਜੀ, ਬਹੁਤ ਅੱਛਾ ਕਬੂਤਰ ਸੀ ਫਰੀਦੀ। ਫਰੀਦੀ ਜੀ, ਉਹਨਾਂ ਕਬੂਤਰੀ ਅਸੀਂ ਛੱਡੀ ਜੀ ਜੀ। ਆ ਕਬੂਤਰੀ ਤੁਹਾਡੀ ਨਜ਼ਰਾਂ ਦੇ ਸਾਹਮਣੇ ਜੀ ਕਰਾਨੇ ਦੋਸਤਾਂ ਸ਼ੌਕ। ਤੇ ਉਹ ਫਿਰ ਤੁਸੀਂ ਫਰੀਦੀ ਤੋਂ ਜਿੱਤੇ ਕਿ ਹਰੇ? ਜਿੱਤੇ ਹੀ ਅਸੀਂ। ਤੇ ਕਿੰਨੇ ਦੇ ਬਾਜ਼ੀ ਉੱਡੀ ਸੀ ਫਰੀਦੀ? ਉਹ ਤਕਰੀਬਨ 14-14 15-15 ਲੱਖ ਰੁਪਏ ਦੀ ਬਾਜ਼ੀ। 15 ਲੱਖ ਰੁਪਏ ਤੇ ਉਹ ਬਾਜ਼ੀ ਉੱਡੀ ਸੀ ਜੀ। ਦੋਸਤੋ, ਜਿਹੜੀ ਮੈਂ ਚੌਥੀ ਦੀ ਗੱਲ ਕਰ ਰਹੇ ਨਾ ਭਾਈ ਉਰੇ, ਉਹ ਤਹਿਸੀਲ ਦਾ ਸਭ ਤੋਂ ਅੱਛਾ ਸ਼ੌਕ ਹੁੰਦਾ ਹੈ, ਅਤੇ ਗਾੜੇ ਕਬੂਤਰਾਂ ਦਾ ਬਹੁਤ ਅੱਛੀਆਂ ਅਤੇ ਪਾਰੀ ਅਤੇ ਮਿਆਰੀ ਬਾਜ਼ੀਆਂ ਉੱਥੇ ਉੱਡਦੀਆਂ ਅਤੇ ਬੜੀਆਂ ਰਿਕਾਰਡ ਯਾਫਤਾ। ਅਤੇ ਮਜ਼ੀਦ ਉਹ ਫਰੀਦੀ ਦੀ ਜਿਹੜੀ ਡਿਟੇਲ ਅਸੀਂ ਹੋਰ ਵੀ ਲਵਾਂਗੇ, ਕਿਉਂਕਿ ਸਾਡੇ ਨਾਲ ਦੋਸਤ ਮੌਜੂਦ ਨੇ ਜੀ ਚੌਥੀ ਗਾਬੇ ਤੋਂ ਅਰਫਾਨ ਮੰਜ। ਅਤੇ ਮਜ਼ੀਦ ਜਿਹੜੀ ਡਿਟੇਲ ਇਹਨਾਂ ਅਸੀਂ ਇਹਨਾਂ ਕੋਲੋਂ ਲਵਾਂਗੇ ਫਰੀਦੀ ਦੇ ਬਾਰੇ ਅਤੇ ਇਹਨਾਂ ਦੀ ਕਬੂਤਰੀ ਦੇ ਬਾਰੇ ਵੀ ਕਿਸ ਤਰ੍ਹਾਂ ਦਾ ਉੱਥੇ ਇਹ ਫਰੀਦੀ ਦਾ ਅਤੇ ਇਹਦਾ ਰਿਜ਼ਲਟ ਰਿਹਾ। ਅਤੇ ਦੋਸਤੋ, ਮੈਂ ਤੁਹਾਨੂੰ ਕਬੂਤਰਾਂ ਦਾ ਵੀ ਸ਼ੌਕ ਕਰਵਾਉਣਾ। ਅਤੇ ਦੋਸਤੋ, ਮੈਂ ਇੱਕ ਇਹਨਾਂ ਦੇ ਕਬੂਤਰਾਂ ਦੀ ਜਿਹੜੀ ਗੱਲ ਬੜੀ ਮਸ਼ਹੂਰ ਹੈ, ਇਹ ਇੱਕ ਨਿਸ਼ਾਨੀ ਕਬੂਤਰ ਨੂੰ ਲਾਉਂਦੇ ਨੇ, ਅਸੀਂ ਉਹਨਾਂ ਵੀ ਥੋੜ੍ਹਾ ਇਹਨਾਂ ਦੇ ਬਾਰੇ। ਜੀ ਅਸ਼ਰਫ ਭਾਈ, ਸਾਨੂੰ ਇਹ ਦੱਸੋ ਵੀ ਜਿਹੜੇ ਤੁਸੀਂ ਆਪਦੇ ਕਬੂਤਰ ਨੂੰ ਨਿਸ਼ਾਨੀ ਲਾਉਂਦੇ ਹੋ, ਉਹ ਕਿਹੜੀ ਨਿਸ਼ਾਨੀ ਹੈ ਅਤੇ ਕਿਉਂ ਲਾਉਂਦੇ ਹੋ? ਨਿਸ਼ਾਨੀ ਸਾਡੀ ਜੀ ਸ਼ੁਰੂ ਤੋਂ ਹੀ ਤਕਰੀਬਨ ਬਚਪਨ 'ਚ, ਜਦੋਂ ਬੱਚਾ ਨਿਕਲਦਾ ਨਾ ਛੋਟਾ ਜਿਹਾ ਜੀ, ਛੋਟੇ ਜਿਹੇ ਬੱਚੇ ਦੀ ਉਹ 5-7 ਦਿਨਾਂ ਦਾ ਹੁੰਦਾ, ਉਹਦੀ ਨਾਸ ਜਿਹੜੀ ਉਹ ਕੱਟ ਦਿੰਦੇ
ਨਾਸ ਕੱਟ ਦਿੰਦੇ ਹੋ? ਕੱਟ ਦਿੰਦੇ ਆ ਜੀ, ਹੁਣ ਤੇ ਆਮ ਕੱਟੀ ਜਾਂਦੇ ਆ ਨਾ, ਵੇਖੋ ਵੇਖੀ ਜਦੋਂ ਅਸੀਂ ਮਸ਼ਹੂਰ ਹੋਏ ਜੀ, ਅਲਹਮਦੁਲਿਲਾ ਜਦੋਂ ਰੱਬ ਨੇ ਸਾਨੂੰ ਮਸ਼ਹੂਰ ਕੀਤਾ, ਹੁਣ ਵੇਖੋ ਵੇਖੀ ਵੀ ਉਹਨਾਂ ਦਾ ਕਬੂਤਰ ਗਾਂ ਲੋਕੀ ਵੇਚੀ ਜਾਂਦੇ ਜੀ, ਸਾਨੂੰ ਮਤਲਬ ਵੇਚਣ ਦਾ ਵੀ ਸ਼ੌਕ ਕੋਈ ਨਹੀਂ ਜੀ, ਸ਼ੌਕ ਹੀ ਕਰਦੇ ਆ ਅਸੀਂ ਜੀ, ਤੇ ਨਾਸ ਅਸੀਂ ਕੱਟਦੇ ਆ ਸੱਜੀ ਸੱਜੀ ਨਾਸ ਕੱਟਦੇ ਸੱਜੀ ਨਾਸ ਅਸੀਂ ਕੱਟਦੇ ਆ ਜੀ, ਤੇ ਉਸ ਤੋਂ ਬਾਅਦ ਕਬੂਤਰ ਵੀ ਅਲਹਮਦੁਲਿਲਾ ਅੱਛੇ ਆ, ਜਿੱਥੇ ਕਬੂਤਰ ਨਹੀਂ ਹਰਦਾ ਉੱਥੇ ਜਾ ਕੇ ਕਬੂਤਰ ਅਸੀਂ ਛੱਡੀਦਾ, ਉਹਨੂੰ ਹਰਾਈਦਾ ਵੀ, ਰੱਬ ਸੋਹਣਾ ਸਾਨੂੰ ਇੱਜ਼ਤ ਵੀ ਦਿੰਦਾ। ਪੁੱਟਿਆ ਦੇ ਚੱਕ ਕਬੂਤਰ ਇੱਕ ਨਹੀਂ ਸੀ ਹਰਦਾ ਜੀ, ਉੱਥੇ ਜਾ ਕੇ ਕਬੂਤਰ ਛੱਡਿਆ, ਅੱਲਾ ਨੇ ਉੱਥੇ ਵੀ ਇੱਜ਼ਤ ਦਿੱਤੀ ਮਾਸ਼ਾਅੱਲਾ। ਉਸ ਤੋਂ ਬਾਅਦ ਚੌਥੀ ਜੀ ਅਸੀਂ ਖੇਡਦੇ ਹੀ ਰਹੀਦਾ, ਜਦੋਂ ਅਣਬਣ ਬਣੀ ਉੱਥੇ ਜਾ ਕੇ ਕਬੂਤਰ ਛੱਡਦੇ ਰਹੀਦਾ, ਘੋੜਾ ਮਾਸ਼ਾਅੱਲਾ। ਤੁਸੀਂ ਉਸਤਾਦ ਦੇ ਸ਼ਗਿਰਦ ਹੋ, ਤੇ ਹੁਣ ਵੀ ਆਪਣੇ ਉਸਤਾਦ ਕੋਲੋਂ ਤਿਆਰ ਕਰਵਾਉਂਦੇ ਹੋ ਕਿ ਹੁਣ ਖੁਦ ਆਪ ਬਣਾਉਂਦੇ ਹੋ? ਖੁਦ ਆਪ ਤਿਆਰ ਕਰੀਦਾ ਜੀ, ਦਵਾ ਜ਼ਰੂਰ ਉਹਨਾਂ ਦੀ ਲਈ ਦੀ ਹੈ। ਮਾਸ਼ਾਅੱਲਾ ਬਹੁਤ ਅੱਛੀ ਗੱਲ ਹੈ, ਦਵਾ ਜ਼ਰੂਰ ਉਹਨਾਂ ਦੀ ਲਈ ਦੀ ਹੈ ਜੀ, ਅੱਲਾ ਤਾਲਾ ਇੱਜ਼ਤ ਵੀ ਦਿੰਦਾ ਮਾਸ਼ਾਅੱਲਾ ਜੀ। 27 ਚਾਕਾ ਜੀ ਬੜਾ ਮਸ਼ਹੂਰ ਪਿੰਡ ਆ ਜੀ, ਉੱਥੇ ਵੀ ਮੀਆਂ ਗੌਸ ਦਾ, ਉਹਦੇ ਲਈ ਅਸੀਂ ਜਾਂਦੇ ਆ, ਸਾਡੇ ਉਹ ਬੇਲੀ ਆ, ਦੋਸਤ ਆ ਜੀ, ਅਜੀਜ਼ ਵੀ ਆ, ਉਹਨਾਂ ਕੋਲ ਜਾਈਦਾ। ਉੱਥੇ ਵੀ ਅਸੀਂ 8 ਬਾਰੀਆਂ ਕਬੂਤਰ ਇੱਕ ਛੱਡਿਆ ਸੀਗਾ ਸ਼ਾਖਾ ਜੀ, ਉਹ ਵੀ ਨਹੀਂ ਸੀ ਹਰਿਆ ਮਾਸ਼ਾਅੱਲਾ ਜੀ, ਤੇ ਅੱਲਾ ਨੇ ਉੱਥੇ ਵੀ ਇੱਜ਼ਤ ਦਿੱਤੀ। ਬਾਕੀ 23 'ਚ 2 ਸਾਲ ਹੋ ਗਏ, ਉੱਥੇ ਵੀ ਅਸੀਂ 10-10 ਹਜ਼ਾਰ ਮੋੜਦੀਆਂ, ਜਿੱਥੇ 500 ਰੁਪਇਆ ਮੁੱਢ ਬਾਜੀ ਉੱਠਦੀ, ਅਸੀਂ ਜਾ ਕੇ ਉੱਥੇ 10 ਹਜ਼ਾਰ ਮੋੜਦੀਆਂ ਬਾਜੀਆਂ ਬੱਧੀਆਂ ਮਾਸ਼ਾਅੱਲਾ। ਉੱਥੇ ਵੀ ਅੱਲਾ ਨੇ ਸਾਨੂੰ ਇੱਜ਼ਤ ਦਿੱਤੀ, ਉੱਥੇ ਵੀ ਅੱਲਾ ਪਾਕ ਨੇ ਇੱਜ਼ਤ ਦਿੱਤੀ, ਸਾਰੀਆਂ ਜਿੱਤੇ ਹੋ ਮਾਸ਼ਾਅੱਲਾ ਜੀ, ਔਰ ਪਿੰਡ 'ਚ ਵੀ ਜਿੰਨੀਆਂ ਬੱਜੀਆਂ ਸਾਰੀਆਂ ਦੀ ਇੱਜ਼ਤ ਦਿੱਤੀ, ਪਿੰਡ 'ਚ ਵੀ ਰੱਬ ਨੇ ਇੱਜ਼ਤ ਦਿੱਤੀ, ਹੁਣ ਪਿੰਡ 'ਚ ਕੋਈ ਬਾਜ਼ੀ ਨਹੀਂ ਬਣਦੀ। ਤੇ ਜੀ ਦੋਸਤੋ, ਹੁਣ ਮੈਂ ਤੁਹਾਡੀ ਅਰਫਾਨ ਮਾਂਝ ਨਾਲ ਗੱਲਬਾਤ ਕਰਾਉਂਦੇ ਹਾਂ ਮਜ਼ੀਦ, ਥੋੜ੍ਹਾ ਜਿਹਾ ਉਹਨਾਂ ਕੋਲ ਵੀ ਸ਼ੌਕ ਕਰਨੇ ਆ ਕਬੂਤਰ ਦਾ, ਅਤੇ ਫਰੀਦੀ ਦੇ ਡਿਟੇਲ ਲੈਂਦੇ ਹਾਂ, ਅਤੇ ਜਿਹੜੀ ਇਹਨਾਂ ਦੀ ਕਬੂਤਰੀ ਵਿਨ ਹੋਈ ਸੀ ਉਹਦਾ ਵੀ ਰਿਜ਼ਲਟ ਪੁੱਛਣਾ ਜੀ। ਅਸਲਾਮ ਅਲੈਕੁਮ ਅਰਫਾਨ। ਵਾਲੇਕੁਮ ਸਲਾਮ ਜੀ ਇਰਫਾਨ ਬਾਈ, ਤੁਹਾਡਾ ਕਿਵੇਂ ਜ਼ਿੰਦਗੀ ਦਾ ਸਫ਼ਰ ਰਿਹਾ ਕਬੂਤਰਬਾਜ਼ੀ ਦਾ? ਮੇਰਾ ਜੀ ਬਹੁਤ ਅੱਛਾ ਰਿਹਾ ਜੀ, ਅਲਹਮਦੁਲਿਲਾ, ਜਿੰਨੀ ਦੇਰ ਤੋਂ ਵੀ ਕੀਤਾ ਅੱਛਾ ਕੀਤਾ ਮਾਸ਼ਾਅੱਲਾ ਜੀ। ਮੈਂ ਦੁਬਈ ਹੁੰਦਾ ਸਾਂ ਜੀ, ਉੱਥੇ ਮੈਨੂੰ ਸ਼ੌਕ ਪਿਆ ਜੀ, ਅਤੇ ਉੱਥੋਂ ਫਿਰ ਮੈਂ ਆਣ ਕੇ ਘਰ ਕਬੂਤਰ ਰੱਖੇ ਜੀ, ਕਬੂਤਰ ਉਡਾਉਂਦੇ ਰਹੇ, ਅੱਲਾ ਦਾ ਸ਼ੁਕਰ ਆ, ਤੜੇ ਬਾਜ਼ੀਆਂ ਛੱਡਦੇ ਰਹੇ, ਜਿੱਤਦੇ ਵੀ ਰਹੇ, ਹਾਰਦੇ ਵੀ ਰਹੇ, ਮਾਸ਼ਾਅੱਲਾ ਜੀ, ਹਾਰ ਜਿੱਤ ਬਣੀ ਹੋਈ ਬਣੀ ਆ ਜੀ। ਅਤੇ ਉੱਥੋਂ ਸਾਡੇ ਪਿੰਡ ਨਾਲ 50-50 ਹਜ਼ਾਰ ਮੁੜਦੇ, 5 ਬਾਜ਼ੀਆਂ ਵੱਜ ਗਈਆਂ ਜੀ, ਜਿਹਦੇ ਵਿੱਚ ਇੱਕ ਡੱਬਾ ਕਬੂਤਰ ਸੀ ਮਦਸਰ ਦਾ ਜੀ, ਉਹ ਯਾਸੀਨ ਅੱਲ ਲੱਗਿਆ ਸੀ ਜੀ, ਉਹ ਉੱਡਿਆ ਸੀ, ਉਹ ਗੋਗੇ ਕੋਲੋਂ ਕਬੂਤਰੀ ਖੜੀ, ਉਹ ਤਕਰੀਬਨ 20 ਲੱਖ ਦੇ ਵਿੱਚ ਉੱਡੀ ਸੀ ਖਾਲੀ ਬਾਜ਼ੀ, 20 ਲੱਖ ਰੁਪਏ ਤੇ ਉੱਡੀ ਸੀ। ਉਹ ਕਬੂਤਰੀ ਸਾਡੀ ਵਿਨਰ ਸੀ ਜੀ, ਉਹ ਕਬੂਤਰੀ ਨਾਲ ਸਾਡੀ ਉੱਤੋਂ ਨਿਕਲ ਗਈ, ਟਾਈਮ ਘਟਾ ਕੇ ਹਾਰ ਗਈ, ਡੱਬੇ ਕੋਲ ਟਾਈਮ ਪੂਰਾ ਨਹੀਂ ਸੀ ਹੁੰਦਾ, ਉਹਨਾਂ ਨੇ ਛਤਰੀ ਤੇ ਲਾ ਲਿਆ, ਉਹ ਜਿੱਤ ਗਿਆ ਜੀ। ਉਸ ਤੋਂ ਬਾਅਦ ਜਦੋਂ ਉਹਨਾਂ ਦੀ ਹਾਰ ਜਿੱਤ ਹੋਈ ਆ, ਤੇ ਇਹਦੀਆਂ ਕਬੂਤਰੀਆਂ ਅਸ਼ਰਫ ਦੀਆਂ, ਗੋਗੇ ਦੀਆਂ ਜੀ, ਇਹਦੀਆਂ ਉਸ ਟਾਈਮ ਵਰੀ ਦੇ ਉੱਤੇ ਰਾਤ 8 ਵਜੇ ਬੈਠੀਆਂ ਸੀ, ਇੱਥੇ ਆਏ ਹਾਂ, ਇੱਥੋਂ ਆਣ ਕੇ ਫਿਰ ਅਸੀਂ ਇਹ ਸ਼ਾਖੀ ਕਬੂਤਰੀ ਆ ਜਿਹੜੀ ਜੀ, ਦੋਵੇਂ ਕਬੂਤਰ ਤਕਰੀਬਨ 2:30-3 ਵਜੇ ਥੱਲੇ ਆਏ ਆ, ਤੇ ਕਬੂਤਰੀ ਸਾਡੀ ਥੋੜੀ ਜਿਹੀ ਕਮਜ਼ੋਰੀ ਪਈ ਆ, ਆਣ ਕੇ ਘਰ ਦੀ ਚਸ ਕੀਤੀ, ਅਸੀਂ ਇਹਨੂੰ ਗੋਪੀਆ ਮਾਰਿਆ, ਕਬੂਤਰੀ ਛੱਡ ਕੇ ਉਸ ਕਬੂਤਰ ਨੂੰ ਤੇ ਸਮਾਨ ਚ ਜਾ ਕੇ ਖਲੋ ਗਈ ਗਰਮੀ ਵੀ ਮਾਸ਼ਾਅੱਲਾ ਬਹੁਤ ਜ਼ਿਆਦਾ ਸੀ, ਬਹੁਤ ਜ਼ਿਆਦਾ ਗਰਮੀ ਸੀ, ਔਰ ਜਿੰਨੀ ਦੇਰ ਤੱਕ ਫਰੀਦੀ ਕੁੱਟ ਖਾਂਦਾ ਰਿਹਾ ਸਾਡੀ ਮਾਸ਼ਾਅੱਲਾ ਕਬੂਤਰੀ ਨੇ ਉੱਤੇ ਟਾਈਮ ਹੀ ਲਵਾਇਆ, ਟਾਈਮ ਹੀ ਲਵਾਉਂਦੀ ਰਹੀ, ਤੇ ਟਾਈਮ ਵਿੱਚ ਆ ਜਾਂਦੀ ਸੀ, ਟਾਈਮ 'ਚ ਸਾਹਮਣੇ ਦੇਖਦੀ ਸੀ ਜੀ, ਦੇਖਦੀ ਸੀ, ਔਰ 6:45 ਵਜੇ ਸਾਡੀ ਉਸ ਦਿਨ ਕਬੂਤਰੀ ਵਿਨਰ ਹੋਈ, ਆਸੇ ਪਾਸੇ 2-3 ਵਜੇ ਹਾਰ ਜਿੱਤ ਹੋ ਗਈ, ਤੇ ਇਹਨਾਂ ਰਿਕਾਰਡ ਬਣਾਇਆ, ਇਹਨਾਂ ਨੇ ਉਸ ਸੀਜ਼ਨ ਦੇ ਵਿੱਚ
इलाके तहसील च रिकॉर्ड बनाया इस कबूतर। माशाल्लाह जी। ते दोस्तों मैं हुण तुहानू कबूतरी दा भी शौक करवाना ते पुछने किन्ने ते एक कबूतरी ते फरीदी दी बाजी उड्डी सी? ए जी 17 तो 18 लाख रुपया दे विच इहनां दी बाजी उड्डी। 17 तो 18 लाख रुपया दे? माशाल्लाह जी। इस तो पहली बाजी भारी सी डब्बे दी ते जिहड़ी दूसरी काल बगली खट्टियां अखां दी काल लोकी कबूतरी साडी निकल गई सी जी। डब्बे दे थल्ले हरी जिहड़ी निकल गई जी ओह 20-20 लाख च उड्डी सी। उस तो बाद इह शाह की कबूतरी असीं छड्डी सी इह 17 तो 18 लाख। माशाल्लाह 17 तो 18 लाख रुपया। ते दोस्तों हुण मैं तुहानू कबूतरी दा शौक करवावां जिहड़ी 18 लाख रुपया 17 ते उड्डी है। उहदे पर भी विखाने आ, तुहानू अखां दा भी शौक करवाने आ, परां दा भी करवाने आ ते पैरां दा भी शौक करवाने आ। ते मजीद होर भी कबूतर काफ़ी सारे मौजूद ने तुहानू जिहड़े इहनां दे अच्छे कबूतर रिकॉर्ड याफ्ता होए ने इस साल ते कुछ साल पिछे दे जिहड़े बहुत अच्छियां परवादां दित्तियां ने उहनां कबूतरां दा दोस्तों मैं तुहानू शौक करवाना। ते रफार भाई साहब तो पहले सानू अख दा शौक करवाओ इस कबूतर दा जी। दोस्तों ये मादी है जी, ये उड्डी सी जी 18 लाख रुपए ते फरीदी तो विनर हुई सी। ये शाम 6:30 बैठी सी ते बहुत अच्छी इन्हें रिकॉर्ड इतने बनाया सी। ते तहसील दे विच सब नो ज़्यादा उस तो गर्मी सी ते सब नो ज़्यादा रिकॉर्ड बना के कबूतर उड्डे सी। ते जेड़े इलाके च उड्डे सी ओ कबूतरां दा गढ़ है। उत्थे दोस्तों 1,000, 2,000, 3,000 ते नहीं उड़दे, उत्थे लखां ते कबूतर जांदे ने ते बहुत ही अच्छे रिकॉर्ड ने। ते मजीद उत्थे मैं तुहानूं दोस्तों लै के जावांगा। हुण मैं तुहानूं परां दा शौक करां इहदा इरफान सानूं पर खोल वेखो दोस्तों। माशाल्लाह पर भी बहुत अच्छे ने ते बहुत ही म्यारी मादी है इन्हों की ते बहुत ही अच्छी इनके को प्रवाज है। दूसरे कुंदे का मैं तुहानूं शौक करवाव दोस्तों। माशाल्लाह जी माशाल्लाह। ते दोस्तों पंजिया का भी शौक करवाव, पंजे विखाओ इन सानूं पंजे बंद दोमे ते खुशक पंजे ने ते बहुत अच्छी मादी है जी। दोस्तों मेरे नाल मुदस्सर भाई मौजूद ने 21 गाबे वाली ते मजीद उन्होंने को भी शौक करने, उन्होंने भी एक आत कबूतर है ते इन्हों का रिकॉर्डर कबूतर है। इनकी भी डिटेल लें भी ये किस तरह के इनके रिकॉर्ड ने ते किस तरह का जानवर आख का भी शौक करवाना तो पंजिया का भी करवावगा। तो कमेंट्स दोस्तों जरूर दस्या करो किस तरह का शौक लगा जी। अस्सलाम वालेकुम मुदस्सर भाई जी। वालेकुम। तो मुदस्सर भाई सानू एक तो कबूतर का शौक करवा तो नाले इनका रिकॉर्ड दसो जो साल इन्हें जो बनाए ने अच्छिया प्रवाजा दिखाई सानू थोड़ा होंगे भी मजीद दसो रिकॉर्ड जी। ये पंजी चक के उड़िया कबूतर जी, घोड़ा ना से जी पंजी चठ बाजी छड़िया। माशाल्लाह बिल्ला कबूतर बहुत ही अच्छा घोड़ा ना परां दा भी शौक सानू करवाओ। माशाल्लाह देखो दोस्तों चौड़े पर ने दरम्याने ज़्यादा चौड़े भी नहीं तो बहुत अच्छा जानवर है। तो कन्नी वाला जो पर है वह काटे तो नाल दा ज़्यादा है। ये भी कबूतरबाजी की एक अच्छी निशानी होंगी परवाजी कबूतर की। तो दूसरे पर का भी शौक करवाओ सानू दसर भाई। माशाल्लाह जी कुरीज जानवर है लेकिन खूबसूरती बहुत ज़्यादा जानवर ते दोम का भी शौक करवा उन्होंने दसर पाई। एक पार वाले का लोग बहुत शौकीन जी। दोस्तों वेखो जी एक पार जानवर का दोम का तो बहुत अच्छा जानवर तो एक पार बना के आखते ने उड़ता है। तो इनका नाँ है जी घोड़ा। यह पंजे ने माशाला पंजे ज़्यादा खुशक तो नहीं ने लेकिन दरम्याने के जामनी जैन तो बहुत अच्छा जानवर इन्हों का बॉडी स्ट्रक्चर बहुत अच्छा है। माशाला जी वेखो दोस्तों पटाके मारे जी ताड़े बड़े मारदा तो बड़ा खुश होके उड़दा है। ते हुण दोस्तों मेरे नाल मौजूद ने जी गुलाम मुस्तफा 21 गाबे वालियां वाला। ते हुण असीं मुस्तफा भाई को शौक करने आ इन्हां दे कोल भी एक इन्हां दा जानवर है बहुत अच्छा रिकॉर्डर म्यारी उन्हां दा भी शौक करना जी। अस्सलाम वालेकुम दसर भाई मुस्तफा भाई। मुस्तफा भाई जिहड़ा तुहाडे कोल जानवर है ना एक ते सानू इहदा शौक करवाओ ते एक इहदा जिहड़ा है ना रिकॉर्ड भी दसो ते इनकी अख का भी शौक करवाओ तो परां का भी शौक करवाओ। माशाल्लाह दोस्तों बहुत
ਬਹੁਤ ਹੀ ਖੂਬਸੂਰਤ ਅੱਖ ਹੈ, ਕਾਲੀ ਚੁੰਝ, ਬਹੁਤ ਹੀ ਖੂਬਸੂਰਤ ਜਾਨਵਰ ਹੈ, ਅੱਖ ਦੇ ਵਿੱਚ ਸ਼ਾਈਨਿੰਗ ਬਹੁਤ ਅੱਛੀ ਹੈ, ਬਹੁਤ ਹੀ ਪਿਆਰਾ ਜਾਨਵਰ ਹੈ ਦੋਸਤੋ, ਮਾਸ਼ਾਅੱਲਾ। ਅਤੇ ਉਸ ਵਜ੍ਹਾ ਦੇ ਪਰਾਂ ਦਾ ਵੀ ਸਾਨੂੰ ਸ਼ੌਕ ਕਰਵਾਉਣਾ, ਮਾਸ਼ਾਅੱਲਾ ਜੀ। ਦੋਸਤੋ ਵੇਖੋ, ਬਹੁਤ ਹੀ ਅੱਛੇ ਪਰ ਨੇ ਜਾਨਵਰ ਦੇ, ਅਤੇ ਦੂਸਰੇ ਪਰ ਦਾ ਵੀ ਸ਼ੌਕ ਮੈਂ ਤੁਹਾਨੂੰ ਕਰਵਾਉਂਦਾ ਚੱਲਾਂ, ਉਸ ਵਜ੍ਹਾ ਦੂਸਰੇ ਪਰ ਦਾ ਸ਼ੌਕ ਕਰਵਾਉਣਾ। ਕੁੰਦੇ ਬਹੁਤ ਮਜ਼ਬੂਤ ਨੇ, ਬਹੁਤ ਹੀ ਹਾਰਡ ਕਬੂਤਰ ਹੈ, ਅਤੇ ਦੋਵੇਂ ਦਾ ਵੀ ਸ਼ੌਕ ਮੈਂ। ਦੋਸਤੋ ਇਹ ਵੀ ਮਾਸ਼ਾਅੱਲਾ ਬਹੁਤ ਅੱਛਾ ਜਾਨਵਰ ਹੈ, ਇਹਦਾ ਵੀ ਜਿਹੜਾ ਕੰਨੀ ਵਾਲਾ ਪਰ ਹੈ ਛੋਟਾ ਅਤੇ ਨਾਲ ਦਾ ਵੱਡਾ ਹੈ, ਇਹ ਅੱਛੇ ਕਬੂਤਰ ਅਤੇ ਪਰਵਾਜ਼ੀ ਕਬੂਤਰ ਦੀ ਪਹਿਚਾਣ ਹੁੰਦੀ, ਇਹ ਵੱਡੇ ਉਸਤਾਦ ਆਖਦੇ ਨੇ ਸਾਨੂੰ। ਅਤੇ ਮੈਂ ਕਿਹਾ ਦੋਸਤਾਂ ਨਾਲ ਸ਼ੇਅਰ ਕਰਦਾ ਰਹਾਂ, ਕਿਉਂਕਿ ਦੋਸਤਾਂ ਕੋਲ ਵੀ ਲੋਕਾਂ ਕੋਲ ਬਹੁਤ ਅੱਛੇ ਕਬੂਤਰ ਨੇ, ਅਤੇ ਹੁਣ ਮੈਂ ਤਾਂ ਤੁਹਾਨੂੰ ਪੰਜਿਆਂ ਦਾ ਵੀ ਸ਼ੌਕ ਕਰਵਾਉਂਦਾ ਚੱਲਾਂ, ਮਾਸ਼ਾਅੱਲਾ। ਦੋਸਤੋ ਇਹ ਵੇਖੋ ਜੀ, ਇਹਦੇ ਪੰਜੇ ਜਿਹੜੇ ਨੇ ਖੁਸ਼ਕ ਨੇ, ਅਤੇ ਬਹੁਤ ਹੀ ਅੱਛਾ ਜਾਨਵਰ, ਬਰੀਕ ਲੱਤਾਂ ਨੇ, ਅਤੇ ਬਹੁਤ ਅੱਛਾ ਜਾਨਵਰ ਹੈ, ਅਤੇ ਇਹਦੇ ਵੀ ਰਿਕਾਰਡ ਬਹੁਤ ਅੱਛੇ ਨੇ, ਅਤੇ ਬਹੁਤ ਹੀ ਅੱਛੀਆਂ ਇਹਨੇ ਪ੍ਰਵਾਦਾਂ ਦਿੱਤੀਆਂ। ਅਤੇ ਦੋਸਤੋ ਮੈਂ ਨਾ ਤੁਹਾਨੂੰ ਇੱਕ ਇਹਨਾਂ ਦੇ ਨਾਲ ਮੇਨ ਜਿਹੜਾ ਇੱਕ ਬਰੀਡਰ ਜੋੜਾ ਹੈ ਨਾ, ਮੈਂ ਉਹਦਾ ਵੀ ਤੁਹਾਨੂੰ ਸ਼ੌਕ ਕਰਵਾਉਂਦਾ ਚੱਲਾਂ, ਵੀ ਜਿੱਥੋਂ ਇਹਨਾਂ ਨੂੰ ਇਹਨਾਂ ਦਾ ਕਬੂਤਰਬਾਜ਼ੀ ਦਾ ਆਗਾਜ਼ ਬਣਿਆ, ਸ਼ੌਕ ਲੱਗਿਆ, ਉਹਦਾ ਵੀ ਤੁਹਾਨੂੰ ਮੈਂ ਸ਼ੌਕ ਕਰਵਾਉਂਦਾ। ਇਹ ਮੈਂ ਤੁਹਾਨੂੰ ਸ਼ੌਕ ਕਰਵਾਇਆ ਜਿਹੜੇ ਇਹਨਾਂ ਦੇ ਰਿਕਾਰਡ ਯਾਫਤਾ ਕਬੂਤਰ ਹੋਏ ਨੇ, ਜਿਹੜੇ ਇਸ ਸਾਲ ਦੀਆਂ ਅੱਛੀਆਂ ਪ੍ਰਵਾਦਾਂ 2-3 ਸਾਲ ਪਿੱਛੇ ਉੱਡਦੇ ਰਹਿਣ, ਬਹੁਤ ਅੱਛੇ ਜਾਨਵਰ ਨੇ, ਅਤੇ ਬੜੇ ਇਹਨਾਂ ਦਾ ਨਾਮ ਮਸ਼ਹੂਰ ਹੈ, ਗੋਗਾ, ਪੰਜੀ, ਛੀਮੇ, ਛੀਮਿਆਂ ਦੇ ਮਸ਼ਹੂਰ ਨੇ ਪੰਜੀ ਚੱਕ। ਅਤੇ ਦੋਸਤੋ ਹੁਣ ਮੈਂ ਹੋਰ ਤੁਹਾਨੂੰ ਕਬੂਤਰਾਂ ਦਾ ਸ਼ੌਕ ਕਰਵਾਉਂਦਾ, ਅਤੇ ਜ਼ਰੂਰ ਦੱਸਿਆ ਜਾਏ ਕਮੈਂਟ 'ਤੇ ਕਿਸ ਤਰ੍ਹਾਂ ਦਾ ਸ਼ੌਕ ਜੀ। ਦੋਸਤੋ ਸਾਡੇ ਨਾਲ ਇਰਫਾਨ ਮਾਂਝ ਮੌਜੂਦ ਨੇ, ਇਹਨਾਂ ਕੋਲ ਇੱਕ ਬਹੁਤ ਹੀ ਮਿਆਰੀ ਜਾਨਵਰ ਹੈ, ਅਤੇ ਮਜ਼ੀਦ ਉਹਨਾਂ ਦਾ ਸ਼ੌਕ ਤੁਹਾਨੂੰ ਦੋਸਤੋ ਕਰਾਉਣਾ, ਅਤੇ ਇਹਨਾਂ ਦਾ ਬਹੁਤ ਹੀ ਸਰਦਾਰ ਖੁੱਡੇ ਦਾ ਜਾਨਵਰ ਹੈ, ਅਤੇ ਬਹੁਤ ਹੀ ਅੱਛਾ ਅਤੇ ਖੂਬਸੂਰਤ ਜਾਨਵਰ ਹੈ, ਇਹਦੇ ਬਾਰੇ ਪੁੱਛਦੇ ਹਾਂ ਇਰਫਾਨ ਭਾਈ ਤੋਂ ਵੀ ਕਿਸ ਤਰ੍ਹਾਂ ਦਾ ਜਾਨਵਰ। ਜੀ ਇਰਫਾਨ ਭਾਈ, ਸਾਨੂੰ ਦੱਸੋ ਖਾਂ ਵੀ ਇਹ ਕਿਸ ਤਰ੍ਹਾਂ ਦਾ ਜਾਨਵਰ ਹੈ। ਸਾਡੇ ਮੇਨ ਸਰਦਾਰ ਕਬੂਤਰ ਜੀ, ਮੇਨ ਖੁੱਡੇ ਦਾ ਜੀ, ਇਹ ਕਬੂਤਰ ਵੱਜਦੇ ਆ ਸਰਦਾਰ ਸਦੀਕ ਵਾਲੇ, ਆਮੀ ਵਾਲੇ, ਬੱਤੀ ਵਾਲਿਆਂ ਦੇ, ਸਰਦਾਰ ਸਦੀਕ, ਆਮੀ, ਬੱਤੀ ਵਾਲੇ ਜੀ, ਇਹ ਉਹਨਾਂ ਦੇ ਖੁੱਡੇ ਦੇ ਬਰੀਡਿੰਗ ਆ ਸਾਡੇ ਕੋਲ, ਇਹੋ ਹੀ ਇੱਕ ਰਹਿ ਗਿਆ ਸਾਡੇ ਕੋਲ, ਮਾਸ਼ਾਅੱਲਾ। ਅਤੇ ਜਦੋਂ ਕਿਧਰੇ ਕੋਈ ਕਬੂਤਰ ਵੀ ਨਾ ਨਾ ਹਰਦਾ ਹੋਵੇ, ਅੱਛਾ, ਅਤੇ ਉਦੋਂ ਪਹਿਲੇ ਜਾ ਕੇ ਅਸੀਂ ਇਹਨੂੰ ਪਾਈਦਾ ਸੀ ਜੀ, ਜਿੱਦਾਂ ਵੀ ਕੋਈ ਵਿਹਰਿਆ ਕਬੂਤਰ ਉਹਨੂੰ ਢਾ ਲੈਂਦਾ ਸੀ, ਮਾਸ਼ਾਅੱਲਾ। ਅਤੇ ਉਸ ਤੋਂ ਬਾਅਦ ਫਿਰ ਹੁਣ ਇਹਦੀ ਇਲਾਜ ਜਿਹੜੀ ਆ ਜੀ, ਕਿਧਰੇ ਵੀ ਕੋਈ ਕਬੂਤਰ ਨਾ ਨਾ ਹਰੇ ਜੀ, ਤਾਂ ਫਿਰ ਉਸ ਤੋਂ ਬਾਅਦ ਫਿਰ ਇਹਦੀ ਇਲਾਜ ਜਾ ਕੇ ਛੱਡੀ ਦੀ ਆ, ਅਤੇ ਫਿਰ ਉਹ ਇਨਸ਼ਾਅੱਲਾ ਵਿਨਰ ਹੋਈ, ਮਾਸ਼ਾਅੱਲਾ ਜੀ। ਦੋਸਤੋ ਛੱਡੀ ਉਦੋਂ ਵਿਨਰ ਹੋਈ, ਮਾਸ਼ਾਅੱਲਾ ਜੀ। ਕੋਈ ਕਬੂਤਰ ਐਸੇ ਹੁੰਦੇ ਨੇ ਉਹਨਾਂ ਨੂੰ ਬਖਤ ਹੁੰਦਾ, ਬਖਤ ਹੁੰਦੇ ਇੱਕ ਦੋਸਤੋ ਇਹਨਾਂ ਦਾ ਐਸਾ ਕਬੂਤਰ ਵੀ ਇਹਨੂੰ ਬਖਤ ਨੇ, ਅਤੇ ਦੋਸਤੋ ਮੈਂ ਤੁਹਾਨੂੰ ਇਹਦੀ ਅੱਖ ਦਾ ਵੀ ਸ਼ੌਕ ਕਰਵਾਉਂਦਾ ਚੱਲਾਂ। ਜੀ ਦੋਸਤੋ ਸਰੋਂ ਫੁੱਲ ਅੱਖ ਹੈ, ਅਤੇ ਬਹੁਤ ਹੀ ਖੂਬਸੂਰਤ ਇਹਦੀ ਅੱਖ ਹੈ ਜਾਨਵਰ ਦੀ। ਅਤੇ ਦੋਸਤੋ ਮੈਨੂੰ ਜ਼ਰੂਰ ਦੱਸਿਆ ਜੀ ਵੀ ਕਿਸ ਤਰ੍ਹਾਂ ਦਾ ਇਹਨਾਂ ਦਾ ਜਾਨਵਰ ਲੱਗਾ, ਬਹੁਤ ਮਿਆਰੀ ਜਾਨਵਰ ਇਹਨਾਂ ਦਾ, ਅਤੇ ਪਰ ਵੀ ਅਸੀਂ ਪੂਰਾ ਤੁਹਾਨੂੰ ਖੋਲ੍ਹ ਕੇ ਵਿਖਾਵਾਂਗੇ, ਇਸ ਤਰ੍ਹਾਂ ਹੀ ਹੈ ਜਿਵੇਂ ਬਾਜ਼ ਹੀ ਹੱਥ ਦੇ ਵਿੱਚ ਪਕੜਿਆ। ਜੀ ਇਰਫਾਨ ਭਾਈ, ਸਾਨੂੰ ਇਹਦਾ ਪਰ ਦਾ ਕੁੰਦੇ ਦਾ ਸ਼ੌਕ ਕਰਵਾਉਣਾ, ਸਾਰਾ ਖੋਲ੍ਹ ਕੇ ਵਿਖਾਓ। ਵੇਖੋ ਜੀ ਦੋਸਤੋ, ਮਾਸ਼ਾਅੱਲਾ ਜੀ, ਇਹ ਬਹੁਤ ਅੱਛਾ ਜਾਨਵਰ ਹੈ ਇਹਨਾਂ ਦਾ। ਅਤੇ ਦੂਸਰੇ ਕੁੰਦੇ ਦਾ ਮੈਂ ਤੁਹਾਨੂੰ ਸ਼ੌਕ ਕਰਵਾਉਂਦਾ ਚੱਲਾਂ, ਦੂਸਰਾ ਕੁੰਦਾ ਇਰਫਾਨ ਭਾਈ ਵਿਖਾਓ ਸਾਨੂੰ, ਮਾਸ਼ਾਅੱਲਾ ਜੀ, ਮਾਸ਼ਾਅੱਲਾ ਜੀ। ਦੋਸਤੋ ਵੇਖੋ ਕਿਸ ਤਰ੍ਹਾਂ ਦਾ ਤੁਹਾਨੂੰ ਜਾਨਵਰ ਲੱਗਿਆ, ਅਤੇ ਬਹੁਤ ਹੀ ਮਿਆਰੀ ਇਹਨਾਂ ਦਾ ਜਾਨਵਰ ਹੈ, ਅਤੇ ਜਿੱਥੇ ਕੋਈ ਵੀ ਨਾ ਕਬੂਤਰ ਇਹਨਾਂ ਕੋਲ ਹਾਰਦਾ ਹੋਵੇ ਨਾ, ਫਿਰ ਇਹਨੂੰ ਕੱਢਦੇ ਨੇ, ਅਤੇ ਅੱਲਾ ਪਾ ਕੇ ਇਹਨੂੰ ਇੱਜ਼ਤ ਦਿੰਦਾ ਹੈ। ਅਤੇ ਇੱਕ ਪਰ ਹੈ ਜੀ ਇਹਦੀ, ਦੁੰਮ ਦਾ ਇੱਕ ਪਰ ਬਣਾ ਕੇ ਉੱਡਦਾ, ਅਤੇ ਬਹੁਤ ਹੀ ਅੱਛੀ ਇਹਦੇ ਕੋਲ ਪ੍ਰਵਾਜ਼ ਹੈ, ਅਤੇ ਇਹਨਾਂ ਦਾ ਬੜਾ ਮਿਆਰੀ ਜਾਨਵਰ ਹੈ। ਵੇਖੋ ਦੋਸਤੋ, ਇੱਕ ਪਰ ਹੈ ਜਾਨਵਰ ਦਾ, ਦੁੰਮ ਬਿਲਕੁਲ ਬੰਦ ਰੱਖਦਾ, ਅਤੇ ਸੀਨਾ ਵੀ ਮਾਸ਼ਾਅੱਲਾ ਬਹੁਤ ਅੱਛਾ ਚੌੜਾ ਸੀਨਾ, ਪਿੱਛੋਂ ਦੁੰਮ ਸਲਿਮ ਹੈ। ਅਤੇ ਮੈਂ ਤੁਹਾਨੂੰ ਪੰਜਿਆਂ ਦਾ ਵੀ ਸ਼ੌਕ ਕਰਵਾਉਂਦਾ ਚੱਲਾਂਗਾ। ਵੇਖੋ ਦੋਸਤੋ, ਮਾਸ਼ਾਅੱਲਾ ਜੀ, ਬਹੁਤ ਹੀ ਅੱਛਾ ਮਿਆਰੀ ਜਾਨਵਰ ਹੈ, ਅਤੇ ਤੁਹਾਨੂੰ ਪੰਜਿਆਂ ਦਾ ਵੀ ਮੈਂ ਸ਼ੌਕ ਕਰਵਾਵਾਂ, ਪੰਜੇ ਇਰਫਾਨ ਭਾਈ ਸਾਨੂੰ ਵਿਖਾਉਣਾ, ਮਾਸ਼ਾਅੱਲਾ ਜੀ, ਮਾਸ਼ਾਅੱਲਾ ਜੀ, ਇਹਨਾਂ ਦਾ ਬਹੁਤ ਹੀ ਅੱਛਾ ਅਤੇ ਕਬੂਤਰ ਕੂਰੇ ਵੱਜਦੇ ਆ ਜੀ, ਕੂਰੇ ਕਬੂਤਰ, ਕੂਰੇ ਕਬੂਤਰ ਜੀ ਹੈ ਜੀ, ਇਹ ਕੂਰਿਆਂ ਕਬੂਤਰਾਂ ਵਿੱਚੋਂ ਇਹਨਾਂ ਦਾ ਜਾਨਵਰ, ਅਤੇ ਬਹੁਤ ਹੀ ਅੱਛਾ ਜਾਨਵਰ। ਅਤੇ ਜੀ ਦੋਸਤੋ, ਮੇਰੇ ਗੋਗੇ ਭਾਈ ਮੌਜੂਦ ਨੇ, ਉਹਨਾਂ ਕੋਲ ਇੱਕ ਜਾਨਵਰ ਹੈ ਜੀ, ਮਾਸ਼ਾਅੱਲਾ, ਜਿਹੜਾ ਸਮੁੰਦਰੀ ਦੇ ਵਿੱਚ ਜਾ ਕੇ ਇਹਨੇ ਰਿਕਾਰਡ ਬਣਾਏ ਨੇ, ਅਤੇ ਬਹੁਤ ਹੀ ਅੱਛੀਆਂ ਪ੍ਰਵਾਦਾਂ ਦਿੱਤੀਆਂ ਹੋਈਆਂ ਨੇ,
ਇਹਦੀ ਵੀ ਅਸੀਂ ਤੁਹਾਨੂੰ ਡਿਟੇਲ ਲੈ ਕੇ ਦਿੰਦੇ ਹਾਂ ਅਤੇ ਬਹੁਤ ਹੀ ਅੱਛੀ ਇਹਨਾਂ ਦੀ ਨਾਰੇ ਜੀ ਮਾਦੀ ਹੈ ਮਾਦੀ ਹੈ ਜੀ ਬਹੁਤ ਅੱਛੀ ਨੀਲੀ ਮਾਦੀ ਹੈ ਵਾਈਟ ਅੱਖਾਂ ਨੇ ਅਤੇ ਬਹੁਤ ਅੱਛੀ ਮਾਦੀ ਹੈ ਅਤੇ ਗੋਗਾ ਭਾਈ ਸਾਨੂੰ ਦੱਸੋ ਵੀ ਇਹ ਜਿਹੜੀ ਤੁਹਾਡੀ ਮਾਦੀ ਹੈ ਨੇ ਮਾਸ਼ਾਅੱਲਾ ਦੜੇ ਵੀ ਬਹੁਤ ਅੱਛੇ ਵਿਹਨ ਕੀਤੇ ਨੇ ਅਤੇ ਪਰਵਾਜ਼ਾਂ ਵੀ ਬਹੁਤ ਅੱਛੀਆਂ ਦਿੱਤੀਆਂ ਨੇ ਅਤੇ ਇਹ ਕਿੱਥੇ ਤੁਸੀਂ ਉਡਾਉਂਦੇ ਰਹੇ ਕਿਹੜੇ ਇਲਾਕੇ ਦੇ ਵਿੱਚ ਸਮੁੰਦਰੀ ਛੱਡੀ ਅਸੀਂ ਜਾ ਕੇ ਸਮੁੰਦਰੀ ਕਿਹੜੀ ਜਗ੍ਹਾ 'ਤੇ ਜੀ 439 ਪਿੰਡ 439 ਮਾਲਮ ਉੱਥੇ ਦੜੇ ਉੱਡਦੇ ਜੀ ਜੀ ਮਾਸ਼ਾਅੱਲਾ ਜੀ ਅਲਫ ਨੋਕੀ ਜੀ ਵਾਈਟ ਅੱਖ ਹੈ ਰੱਤੀ ਕਾਲੀ ਜੀ ਮਾਦੀ ਹੈ ਕੂਗਾ ਜਿਹਾ ਰੰਗ ਹੈ ਅਤੇ ਬਹੁਤ ਅੱਛੀ ਮਾਦੀ ਹੈ ਇਹਨਾਂ ਪਰਾਂ ਦਾ ਵੀ ਮੈਂ ਤੁਹਾਨੂੰ ਸ਼ੌਕ ਕਰਵਾਉਂਦਾ ਚੱਲਾਂ ਪਰ ਖੋਲ੍ਹ ਕੇ ਵਿਖਾਉਂ ਜੀ ਮਾਸ਼ਾਅੱਲਾ ਜੀ ਜੀ ਦੋਸਤੋ ਬਹੁਤ ਮਿਆਰੀ ਇਹਨਾਂ ਦੀ ਮਾਦੀ ਅਤੇ ਬਹੁਤ ਅੱਛੀਆਂ ਨੇ ਪਰਵਾਜ਼ਾਂ ਦਿੱਤੀਆਂ ਅਤੇ ਰਿਕਾਰਡ ਨੇ ਦੂਸਰੇ ਕੁੰਦੇ ਦਾ ਵੀ ਮੈਂ ਤੁਹਾਨੂੰ ਸ਼ੌਕ ਕਰਵਾਉਂਦਾ ਚੱਲਾਂ ਮਾਸ਼ਾਅੱਲਾ ਜੀ ਰੱਤੀ ਭਾਅ ਮਾਰਦੀ ਨੀਲੀ ਮਾਦੀ ਅਤੇ ਰੱਤੇ ਭਾਅ ਪਰਾਂ 'ਚ ਵੱਜਦੇ ਬਹੁਤ ਅੱਛੀ ਮਾਦੀ ਅਤੇ ਦੋਵੇਂ ਵੀ ਵੇਖ ਲਓ ਦੋਸਤੋ ਇੱਕ ਪਰ ਬਣਾ ਕੇ ਰੱਖਿਆ ਹੋਇਆ ਅਤੇ ਪੰਜਿਆਂ ਦਾ ਮੈਂ ਤੁਹਾਨੂੰ ਸ਼ੌਕ ਕਰਵਾਉਂਦਾ ਚੱਲਾਂ ਅਤੇ ਪੰਜੇ ਵੇਖੋ ਦੋਸਤੋ ਕਾਲੇ ਖੁਸ਼ਕ ਜਾਮਨੀ ਪੰਜੇ ਅਤੇ ਕਾਲੇ ਨਾਖ ਨੇ ਬਹੁਤ ਅੱਛੀ ਇਹਨਾਂ ਦੀ ਮਾਦੀ ਅਤੇ ਪੁੱਛਦੇ ਹਾਂ ਇਹ ਇੱਥੇ ਵੀ ਉਡਾਈ ਨੇ ਕਿ ਸਮੁੰਦਰੀ ਜੀ ਗੋਗਾ ਭਾਈ ਇੱਥੇ ਵੀ ਉੱਡਦੀ ਰਹੀ ਹੈ ਕਿ ਉੱਥੇ ਸਮੁੰਦਰੀ 'ਚ ਉਡਾਈ ਜੇ ਬੱਚਾ ਹੁੰਦਾ ਇੱਥੇ ਉੱਡਦੀ ਰਹੀ ਅਲੀ ਸਾਹਿਬ ਉੱਡੀ ਪੱਲੀ ਸਾਫ ਹੋ ਕੇ ਉੱਥੇ ਛੱਡੀ ਉੱਥੇ ਛੱਡੀ ਤੇ ਇਹ ਕਿੰਨੇ ਕਿੰਨੇ ਕਬੂਤਰਾਂ ਤੋਂ ਵਿਨ ਆਉਂਦੀ ਰਹੀ ਤਕਰੀਬਨ 25-25 ਕਬੂਤਰ ਉੱਡਦੇ ਰਹੇ 25-25 27 ਉੱਡੇ ਵਿੱਚ 25 ਉੱਡੇ ਜੀ ਵਿੱਚ 23 ਉੱਡੇ ਮਾਸ਼ਾਅੱਲਾ ਜੀ ਉਸ ਤੋਂ ਬਾਅਦ ਉੱਥੇ ਕੋ ਰੋਲਾ ਜਾ ਬਣ ਗਿਆ ਉਹਨਾਂ ਦਾ ਆਪਸ ਦੇ ਵਿੱਚ ਜੀ ਸਾਲ ਸਾਲ ਦੇ ਜੀ ਉਸ ਤੋਂ ਬਾਅਦ ਦੜੇ ਬੰਦ ਹੋ ਗਏ ਹਾਂਜੀ ਤਿੰਨ ਦੜੇ ਛੱਡੀ ਤਿੰਨੇ ਜਿੱਤੇ ਜੀ ਦੋਸਤੋ ਹੁਣ ਮੈਂ ਤੁਹਾਡੇ ਕੋਲ ਇਜਾਜ਼ਤ ਲੈਂਦਾ ਜਾਵਾਂਗਾ ਤੇ ਜਿਹੜੇ ਮੇਰੇ ਚੈਨਲ ਤੇ ਨਵੇਂ ਨੇ ਮੇਰੇ ਚੈਨਲ ਨੂੰ ਲਾਈਕ ਕਰ ਦਿਓ ਸਬਸਕ੍ਰਾਈਬ ਕਰ ਦਿਓ ਮੈਂ ਤੁਹਾਡੇ ਵਾਸਤੇ ਮਜ਼ੀਦ ਅੱਛੀ ਅੱਛੀ ਵੀਡੀਓ ਲੈ ਕੇ ਆਵਾਂਗਾ ਤਾਂ ਅੱਛਾ ਅੱਛਾ ਸ਼ੌਕ ਜਿਹੜਾ ਤੁਹਾਨੂੰ ਦੋਸਤਾਂ ਨੂੰ ਕਰਵਾਉਂਦਾ ਰਹਾਂਗਾ ਅਤੇ ਸ਼ੌਕ ਅਸੀਂ ਉਹਨਾਂ ਦਾ ਹੀ ਕਰਵਾਈਦਾ ਜਿਹੜੇ ਅੱਛੇ ਜਾਨਵਰ ਮਿਆਰੀ ਜਾਨਵਰ ਹੋਣ ਜਿਨ੍ਹਾਂ ਰਿਕਾਰਡ ਬਣਾਏ ਹੋਣ ਅਤੇ ਅੱਛੀਆਂ ਪਰਵਾਜ਼ਾਂ ਦਿੱਤੀਆਂ ਜਿਨ੍ਹਾਂ ਆਪਣੇ ਮਾਲਕ ਦਾ ਨਾਮ ਰੋਸ਼ਨ ਕੀਤਾ ਹੋਵੇ ਅਤੇ ਦੋਸਤੋ ਹਮੇਸ਼ਾ ਆਪਣੇ ਉਸਤਾਦ ਦੀ ਇੱਜ਼ਤ ਕਰਿਆ ਕਰੋ ਉਹਨੂੰ ਮਾੜਾ ਚੰਗਾ ਕਦੀ ਵੀ ਨਾ ਬੋਲੋ ਜਿਹੜਾ ਉਸਤਾਦ ਹੁੰਦਾ ਨਾ ਉਹ ਆਪਣੇ ਵਾਲਦੈਨ ਦੀ ਹਸੀਅਤ ਰੱਖਦਾ ਹੁੰਦਾ ਅਤੇ ਦੋਸਤੋ ਹਮੇਸ਼ਾ ਕਬੂਤਰ ਨੂੰ ਕਦੀ ਵੀ ਨਾ ਰਿਸਪੈਕਟ ਦਿਓ ਇੱਜ਼ਤ ਦਿਓ ਹਮੇਸ਼ਾ ਆਪਣੇ ਜਿਹੜਾ ਅਜ਼ੀਜ਼ ਦੋਸਤ ਦੇ ਨਾਲ ਬੈਠਦੇ ਨੇ ਉਹਨੂੰ ਇੱਜ਼ਤ ਦਿਓ ਅਤੇ ਲਵ ਯੂ ਹੋ ਗਿਆ ਸਾਰਿਆਂ ਦੋਸਤਾਂ ਨੂੰ ਅੱਲਾ ਹਾਫਿਜ਼।